ਕੁੱਬੇ ਤੇ ਪਹੁੰਚੇ ਕਿੰਨਾ ਕੁ ਮਾਲ ਲੈ ਕੇ ਆਏ ਕਿੰਨੇ ਮਾਲ ਅੱਜ ਲਗਭਗ 100 ਪਸ਼ੂ ਬਾਈ ਜੀ ਲੈ ਕੇ ਪਹੁੰਚੇ ਨੇ ਆਪਾਂ ਹੁਣ ਇਹਨਾਂ ਮਾਲ ਵੀ ਦਿਖਾਉਣੇ ਆਗੇ ਤੇ ਇਹਨਾਂ ਕੋਲ ਪਹੁੰਚ ਦੇਵਾਂਗੇ ਸਾਈਡ ਤੇ ਮਾਲ ਖੜਾ ਇਹਨਾਂ ਕਾਫੀ ਲੈ ਕੇ ਆਏ ਨੇ ਤੇ ਵੇਚਣ ਲਈ ਵੀ ਹੈਗਾ ਆਪਣੇ ਕੋਲ ਤੇ ਮਾਲ ਦੇਖੀ ਆਪਣਾ 50 ਸਾਲ ਤੋਂ ਉੱਪਰ ਹੋ ਗਈ ਉਮਰ ਹਾਂ ਛੋਟੇ ਜੇ 5-4 ਸਾਲ ਦੀ ਮਤਲਬ ਬੱਕਰੀਆਂ ਵਿੱਚ ਲੱਗ ਗਈ ਨਾ ਹਾਂ ਕਿੰਨੀ ਕੁ ਆਮਦਨ ਹੋ ਰਹੀ ਹੈ ਤੇ ਕਿਹੋ ਜਿਹਾ ਕਾਰੋਬਾਰ ਵਧੀਆ ਜੀ ਇਹ ਕਿੰਨੇ ਲੈ ਕੇ ਆ ਮੁਰਗੇ ਹੋਰ ਮਚਾਉਂਗਾ ਅੱਛਾ ਹੋਰ ਦੇਖੀਗਾ ਕਿੰਨੇ ਮੁਰਗੇ ਨੇ ਮੁਰਗੇ ਬਹੁਤ ਬਸ ਚੱਕ ਲਈ ਫਿਰ ਹੋਰ ਲੜਾਕੂ ਹੈ ਪੂਰੀ ਇਹ ਪੱਪੂ ਸਾਪਾ ਜੀ ਬਲਾਡੇ ਤੋਂ ਬਲਾਡੇ ਚੋਂ ਸੱਪ ਦੇ ਨਾਲ ਮਸ਼ਹੂਰ ਆ ਇਹ ਬੰਦਾ ਇਹ ਮੁਰਗੇ ਦੇਖੋ ਹਾਂ ਮੈਨੂੰ ਪਤਾ ਨਹੀਂ ਜੀ ਸੇਠ ਜਾਂ ਮੰਡੀ ਚ ਮੁਰਗੇ ਆਤੇ ਠੀਕ ਹੈ ਆਪਕੇ ਲਿਆਉਂਗਾ ਪਤਾ ਲੱਗ ਗਿਆ ਹੁਣ ਵੀ ਆਉਣ ਲੱਗ ਗਏ ਬਾ ਠੀਕ ਹੈ ਜੀ ਵਧੀਆ ਮੁਰਗੇ ਬਹੁਤ ਵਧੀਆ ਮੁਰਗੇ ਆਉਂਦੇ ਜੀ ਦੇਖੋ ਤੁਸੀਂ ਕਿੰਨੇ ਸ਼ਾਨਦਾਰ ਮੁਰਗੇ ਨੇ ਬਾਈ ਜੀ ਲੈ ਕੇ ਪਹੁੰਚੇ ਹੋਏ ਨੇ ਤੇ ਪਠਾਨ ਸਾਫ ਹੀ ਵਧੀਆ ਮੁਰਗੇ ਆ ਰਹੇ ਨੇ ਠੀਕ ਹੈ ਪੈਰ ਦੇ ਵਿੱਚ ਲੜਾ ਕੇ ਦੇਖੋ ਜੀ ਲੜਾ ਕੇ ਦੇਖੋ ਫਿਰ ਲੜਾ ਕੇ ਦੇਖੇ ਨਾ ਪਤਾ ਲੱਗ ਜਾਊਗਾ ਮੰਗਾ ਲਾ ਫਿਰ ਤਾਂ ਪੈਰ ਲਵਾ ਕੇ ਦੇਖ ਹੋਰ ਜੀ ਕੀ ਹਾਲ ਨੇ ਕਿੱਥੋਂ ਤੇ ਰਿਸ਼ਮ ਜੀ ਕਿਹੜੇ ਪਿੰਡ ਕੁੱਬੇ ਤੇ ਪਹੁੰਚੇ ਕਿੰਨਾ ਕੁ ਮਾਲ ਲੈ ਕੇ ਆਇਆ ਅੱਜ ਕਿੰਨੇ ਮਾਲ ਅੱਜ ਲਗਭਗ 100 ਪਸ਼ੂ ਬਾਈ ਜੀ ਲੈ ਕੇ ਪਹੁੰਚੇ ਨੇ ਆਪਾਂ ਹੁਣ ਇਹਨਾਂ ਮਾਲ ਵੀ ਦਿਖਾਉਣੇ ਆਗੇ ਤੇ ਇਹਨਾਂ ਕੋਲ ਪਹੁੰਚ ਦੇਵਾਂਗੇ ਸਾਈਡ ਤੇ ਮਾਲ ਖੜਾ ਇਹਨਾਂ ਕਾਫੀ ਲੈ ਕੇ ਆਏ ਨੇ ਤੇ ਵੇਚਣ ਲਈ ਵੀ ਹੈਗਾ ਆਪਣੇ ਕੋਲ ਤੇ ਮਾਲ ਦੇਖੀ ਆਪਣਾ ਲਈ ਬਾਈ ਜੀ ਅੱਜ ਆਪਣੇ ਕੋਲ ਪਿੰਡ ਬੁਰਜਰੀ ਬੱਕਰਾ ਮੰਡੀ 'ਤੇ ਪਹੁੰਚੇ ਨੇ ਕਾਫੀ ਤਜਰਬੇਕਾਰ ਨੇਗੇ ਪਿੰਡ ਉੱਬੇ ਤੋਂ ਪਹੁੰਚੇ ਹੋਏ ਨੇ ਜੰਟਾ ਸਿੰਘ ਜੀ ਬੱਕਰੀਆਂ ਵਾਲੇ ਇਹਨਾਂ ਦੀ ਕਿ ਸਾਰੀ ਉਮਰ ਹੀ ਇਸ ਕਿੱਤੇ ਦੇ ਵਿੱਚ ਲੰਘ ਗਈ ਇਹਨਾਂ ਨਾਲ ਆਪਾਂ ਕਰਦੇ ਹਾਂ ਗੱਲਬਾਤ ਆਹ ਦੇਖ ਰਹੇ ਹੋ ਤੁਸੀਂ ਜਾਨਵਰ ਇਹਨਾਂ ਦੇ ਬਹੁਤ ਵਧੀਆ ਜਾਨਵਰ ਇਹਨਾਂ ਕੋਲ ਅਤੇ ਉਦੋਂ ਬਾਅਦ ਆਪਾਂ ਉਹਨਾਂ ਨਾਲ ਤੁਹਾਨੂੰ ਗੱਲਬਾਤ ਵੀ ਕਰਾਵਾਂਗੇ ਦੇਖੋ ਇਹ ਇਹਨਾਂ ਦੀਆਂ ਬੱਕਰੀਆਂ ਨੇ ਕਾਫੀ ਅੱਜ ਆਪਣੇ ਕੋਲ ਇਹ ਬੱਕਰਾ ਮੰਡੀ ਬੁਰਜਹਰੀ ਪਹੁੰਚੇ ਹੋਏ ਨੇ ਠੀਕ ਆ ਅਤੇ ਇਹਨਾਂ ਦਾ ਮਾਲ ਬੈਠਾ ਹੈਗਾ ਅਤੇ ਕਾਫੀ ਲੰਮੇ ਟਾਈਮ ਤੋਂ ਜਿਹੜੇ ਜਾਨਵਰ ਨੇਗੇ ਰੱਖ ਰਹੇ ਨੇ ਅਤੇ ਕਾਫੀ ਚੰਗੀਆਂ ਬੱਕਰੀਆਂ ਇਹਨਾਂ ਕੋਲ ਅਤੇ ਉਦੋਂ ਬਾਅਦ ਆਪਾਂ ਇਹਨਾਂ ਨਾਲ ਗੱਲ ਵੀ ਤੁਹਾਡੀ ਕਰਾਉਂਦੇ ਹਾਂ ਅਤੇ ਇਹਨਾਂ ਪੁੱਛਦੇ ਹਾਂ ਬੱਕਰੀਆਂ ਬਾਰੇ ਠੀਕ ਹੈ ਜੀ ਹਾਂਜੀ ਜੱਟਾ ਸਿੰਘ ਜੀ ਹਾਂਜੀ ਕੀ ਹਾਲ ਚਾਲ ਠੀਕ ਠਾਕ ਹੋ ਠੀਕ ਹੈ ਜੀ ਵਧੀਆ ਜੀ ਵਧੀਆ ਅਤੇ ਕਿੰਨਾ ਕੁ ਟਾਈਮ ਹੋ ਗਿਆ ਆਪਾਂ ਨੂੰ ਇਧਰ ਨੂੰ ਕਰ ਲੂੰਗਾ ਥੋੜ੍ਹਾ ਜਿਹਾ ਸਾਹਮਣੇ ਕਿੰਨਾ ਕੁ ਟਾਈਮ ਹੋ ਗਿਆ ਆਪਾਂ ਨੂੰ ਇਹ ਕਿੱਤਾ ਕਰਦੇ ਨੂੰ ਬੱਕਰੀਆਂ ਦਾ ਕਿੱਤਾ ਕਰਦੇ ਨੂੰ ਤਾਂ ਬਹੁਤ ਟਾਈਮ ਹੋ ਗਿਆ ਜੀ ਅੱਛਾ ਜੀ ਹਾਂ ਜੀ ਕਿੰਨਾ ਟਾਈਮ ਹੋ ਗਿਆ ਲਗਭਗ ਹੋ ਗਏ 35-40 ਸਾਲ ਹਾਂ ਹੋ ਗਏ ਛੋਟੇ ਹੁੰਦੇ ਜਿਹੇ ਲੱਗੇ ਹੋਣਗੇ ਨਾ 50 ਸਾਲ ਤੋਂ ਉੱਪਰ ਹੋ ਗਈ ਉਹਦੀ ਉਮਰ ਹਾਂ 50 ਸਾਲ ਦੇ ਲਵੇ ਹੋਣਗੇ ਹਾਂ ਛੋਟੇ ਜੇ 5-4 ਸਾਲ ਦੀ ਮਤਲਬ ਬੱਕਰੀਆਂ ਵਿੱਚ ਲੱਗੇ ਨਾ ਹਾਂ 5-4 ਸਾਲ ਦੀ ਲੱਗ ਗਈ ਬੱਕਰੀਆਂ ਨੇ ਬਾਕੀ ਆਪਾਂ ਨੂੰ ਆਮਦਨ ਵੀ ਵਧੀਆ ਰੱਖਦੀ ਹਾਂ ਕਿੰਨੀ ਕੁ ਆਮਦਨ ਹੋ ਰਹੀ ਹੈ ਤੇ ਕਿਹੋ ਜਿਹਾ ਕਾਰੋਬਾਰ ਵਧੀਆ ਜੀ ਇਹ ਹਾਂ ਵਧੀਆ ਜੀ ਆਪਾਂ ਅੱਛਾ ਜੀ ਬਹੁਤ ਚੰਗਾ ਆ ਹਾਂ ਤੇ ਅੱਜ ਤੁਸੀਂ ਬੱਕਰਾ ਮੰਡੀ ਬੁਰਜਹਰੀ ਪਹੁੰਚੇ ਹੋਏ ਹੋ ਤੇ ਕਿਵੇਂ ਪ੍ਰਬੰਧ ਆ ਬੱਕਰਾ ਮੰਡੀ ਤੇ ਹੁਣ ਦੇਖਿਆ ਤੁਸੀਂ ਵਧੀਆ ਵਧੀਆ ਜੀ ਅੱਛਾ ਅੱਛਾ ਜੀ ਕਿਵੇਂ ਪ੍ਰਬੰਧ ਕੀ ਨੇ ਖਾਣਾ ਪੀਣਾ ਹੈਗਾ ਬੱਕਰ ਮੰਡੀ ਤੇ ਹਾਂ ਜੀ ਹਾਂ ਜੀ ਪੂਰਾ ਪੂਰਾ ਜੀ ਠੀਕ ਆ ਜੀ ਤੇ ਤੁਸੀਂ ਬੱਕਰੀ ਪਾਲਕ ਵੀਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਉਹ ਬੱਕਰੀ ਰੱਖਿਆ ਕਰਨਾ ਜਾਂ ਕਿਵੇਂ ਰੱਖਿਆ ਕਰਨਾ ਹਾਂ ਜੀ ਬੱਕਰੀਆਂ ਅਸੀਂ ਕਹਿੰਦੇ ਵੀ ਰੱਖੋ ਵਧੀਆ ਇਹਨਾਂ ਨੂੰ ਚਾਰਾ ਚਾਰੋ ਠੀਕ ਆ ਜੀ ਖਾਣਾ ਲਾਣਾ ਠੀਕ ਆ ਜੀ ਆਓ ਇਹਨਾਂ ਨੂੰ ਵਧੀਆ ਠੀਕ ਆ ਜੀ ਆਮਦਨ ਦਿਖਾਉਣਗੇ ਜੀ ਬੱਕਰੀਆਂ ਵਧੀਆ ਠੀਕ ਆ ਜੀ ਤੇ ਇਹਨਾਂ ਨੂੰ ਬਿਮਾਰੀਆਂ ਕਿੰਨੀਆਂ ਆਉਂਦੀਆਂ ਨੇਗੀਆਂ ਬਿਮਾਰੀਆਂ ਜੀ ਆਉਂਦੀਆਂ ਇਹਨੂੰ ਬਾਗੜੀਆਂ ਮਾਲ ਆ ਰਿਹਾ ਜੀ ਅੱਛਾ ਜੀ ਉਹਨੂੰ ਵੱਧ ਤੋਂ ਵੱਧ ਆ ਰਹੀ ਹੈ ਜੀ ਬਿਮਾਰੀ ਜਦੋਂ ਬਾਹਰੋਂ ਮਾਲ ਆ ਜਾਂਦਾ ਹਾਂ ਇਹਨੂੰ ਬਾਹਰੋਂ ਮਾਲ ਆ ਜਦੋਂ ਕਣਕ ਵੱਢੀ ਗਈ ਬਾਹਰੋਂ ਮਾਲ ਆਊਗਾ ਉਦੋਂ ਬਿਮਾਰੀ ਜ਼ਿਆਦਾ ਹੁੰਦੀ ਆ ਹਾਂ ਉਦੋਂ ਬਿਮਾਰੀ ਆਉਂਦੀ ਆ ਜੀ ਇਹਨਾਂ ਨੂੰ ਮੋਕ ਦੀ ਮੋਕ ਦੀ ਆਉਂਦੀ ਆ ਹਾਂ ਵੱਡੀ ਬਿਮਾਰੀ ਉਹ ਹੈਗੀ ਮੋਕ ਦੀ ਅੱਛਾ ਜੀ ਉਹ ਕਾਫੀ ਮਤਲਬ ਮੋਕ ਦੀ ਬਿਮਾਰੀ ਆਉਂਦੀ ਉਹ ਜਿਹੜੇ ਇੱਜੜ ਬਾਹਰੋਂ ਆਉਂਦੇ ਆ ਉਹਨਾਂ ਕਰਕੇ ਆਉਂਦੀ ਆ ਹਾਂ ਜੀ ਉਹਨਾਂ ਕਰਕੇ ਆਉਂਦੀ ਆ ਜਿਹੜੇ ਇੱਜੜ ਬਾਹਰੋਂ ਆ ਰਹੇ ਨੇ ਠੀਕ ਆ ਜੀ ਠੀਕ ਆ ਜੀ ਹਾਂ ਉਹ ਤਾਂ ਜੀ ਕੀ ਕਹਣਾ ਮਾੜਾ ਮੋਟਾ ਕਿਤੇ ਪਸ਼ੂ ਨੂੰ ਹੋ ਗਿਆ
ਮਾੜਾ ਮੋਟਾ ਚੱਲਦਾ ਹੀ ਰਹਿੰਦਾ ਪਹਿਲਾਂ। ਠੀਕ ਆ ਜੀ, ਠੀਕ ਆ ਜੀ। ਤੇ ਹੋਰ ਨੀ ਕੋਈ ਜ਼ਿਆਦਾ ਬਿਮਾਰੀ ਆਉਂਦੀ? ਹਾਂ ਜੀ ਹਾਂ, ਹੋਰ ਕੋਈ ਬਿਮਾਰੀ ਨਹੀਂ ਵੀ ਤੁਹਾਡੇ ਮੁਤਾਬਕ ਕਿੱਤਾ ਵਧੀਆ ਹੈਗਾ ਬੱਕਰੀਆਂ? ਹਾਂ ਜੀ ਹਾਂ, ਬਾਕੀ ਟਾਈਮ ਬਹੁਤ ਹੋ ਗਿਆ ਜੀ, 50-60 ਸਾਲ ਹੋ ਗਏ ਸਾਨੂੰ। ਠੀਕ ਆ ਜੀ, ਸਮਝ ਗਿਆ ਤੁਹਾਡੀ ਗੱਲ। ਅਤੇ ਇਹ ਬਾਈ ਜੀ ਜੰਟਾ ਜੀ ਸੀਗੇ, ਅਤੇ ਤੁਹਾਡੇ ਨਾਲ ਗੱਲਬਾਤ ਕੀਤੀ, ਆਪਣੇ ਵਿਚਾਰ ਸਾਂਝੇ ਕੀਤੇ ਆ। ਅਤੇ ਇਹ ਆਪਣੇ ਕੋਲ ਹਰੇਕ ਬੱਕਰਾ ਮੰਡੀ 'ਤੇ ਪਹੁੰਚਦੇ ਨੇ ਆਪਣਾ ਮਾਲ ਲੈ ਕੇ। ਲਗਭਗ ਇਹਨਾਂ ਕੋਲ 100 ਕੁ ਬੱਕਰੀ ਹੈਗੀ ਇਹਨਾਂ ਕੋਲ। ਤੁਸੀਂ ਵੀ ਕਦੇ ਬੱਕਰੇ ਬੱਕਰੀਆਂ ਬੱਚੇ ਲੈਣੇ ਹੋਣ ਇਹਨਾਂ ਕੋਲੋਂ ਤਾਂ ਤੁਸੀਂ ਪਿੰਡ ਬੁਰਜਹਰੀ ਬੱਕਰਾ ਮੰਡੀ 'ਤੇ ਪਹੁੰਚ ਸਕਦੇ ਹੋ। ਅਤੇ ਹਰ ਐਤਵਾਰ ਨੂੰ, ਅੱਜ 26 ਤਰੀਕ ਆ ਗਈ, ਅੱਜ ਇਹ ਆਪਣੇ ਜਾਨਵਰ ਆਪਣੇ ਕੋਲ ਲੈ ਕੇ ਪਹੁੰਚੇ ਸੀਗੇ। ਜਾਨਵਰ ਬਹੁਤ ਵਧੀਆ ਕੁਆਲਿਟੀ ਦੇ ਇਹਨਾਂ ਕੋਲ, ਤੁਸੀਂ ਦੇਖ ਰਹੇ ਹੋ ਲੋਹੇ ਕਲਰ ਦੇ ਵਿੱਚ ਬੱਕਰੀ ਹੈਗੀ, ਕਾਲੀਆਂ ਬੱਕਰੀਆਂ, ਚੰਗੇ ਜਾਨਵਰ ਇਹਨਾਂ ਕੋਲ। ਸੋ ਤੁਸੀਂ ਇੱਥੇ ਪਹੁੰਚ ਸਕਦੇ ਹੋ ਅਤੇ ਆਪਦੇ ਮੁਤਾਬਕ ਜਿੱਦਾਂ ਤੁਹਾਨੂੰ ਜਾਨਵਰ ਚਾਹੀਦੇ ਆ ਤੁਸੀਂ ਇੱਥੋਂ ਆ ਕੇ ਖਰੀਦ ਸਕਦੇ ਹੋ ਜੀ। ਠੀਕ ਆ, ਸਕਰੀਨ ਦੇ ਉੱਪਰ ਜਿਹੜਾ ਨੰਬਰ ਚੱਲ ਰਿਹਾ ਹੈਗਾ ਉਹ 'ਤੇ ਤੁਸੀਂ ਰਾਬਤਾ ਕਾਇਮ ਕਰ ਸਕਦੇ ਹੋ। ਦੇਖੋ ਵਧੀਆ ਲਾਲ ਚਿੱਟੀ ਡੱਬੀ ਬੱਕਰੀ ਆ, ਬਹੁਤ ਚੰਗੀ ਨਸਲ ਦੀ ਅਤੇ ਕਾਫੀ ਵਧੀਆ ਬੱਕਰੀਆਂ ਇਹਨਾਂ ਕੋਲ। ਅਤੇ ਤੁਸੀਂ ਸਾਡੇ ਨਾਲ ਮੰਡੀ 'ਤੇ ਆ ਕੇ ਸੰਪਰਕ ਕਰ ਸਕਦੇ ਹੋ ਅਤੇ ਜਿੱਦਾਂ ਤੁਹਾਨੂੰ ਜਾਨਵਰ ਚਾਹੀਦੇ ਆ ਉਹ ਇਹਨਾਂ 'ਚੋਂ ਆਪਾਂ ਤੁਹਾਨੂੰ ਦਵਾ ਸਕਦੇ ਹਾਂ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ।